ਮੇਰਾ ਨਾਮ ਅਰਚਨਾ ਹੈ, ਮੈਂ ਚੰਡੀਗੜ੍ਹ ਤੋਂ ਆਈ ਹਾਂ ਐਂਡ ਬੇਸਿਕਲੀ ਮੈਂ ਮੁਕੇਰੀਆ ਦੀ ਹਾਂ, ਡਿਸਟ੍ਰਿਕਟ ਹੁਸ਼ਿਆਰਪੁਰ ਐਂਡ ਮੇਰਾ ਵਿਆਹ ਇੱਥੇ ਕੁਰੂਕਸ਼ੇਤਰ ਹਰਿਆਣਾ 'ਚ ਹੋਇਆ ਐਂਡ ਮਤਲਬ ਮੈਂ ਐਜ ਅ ਆਈ ਟੀ ਪ੍ਰੋਫੈਸ਼ਨਲ ਕੰਮ ਕਰ ਰਹੀ ਹਾਂ। ਮਤਲਬ ਕਿ ਹਰ ਚੀਜ਼ ਉਹਨਾਂ ਦੇ ਲਾਈਕ ਉਹਨਾਂ ਨੇ ਮਤਲਬ ਕਿ ਛੋਟੇ ਹੁੰਦੇ ਤੋਂ ਵੀ ਮਤਲਬ ਵੱਡੇ ਹੁੰਦੇ ਬਹੁਤ ਸਾਰੀਆਂ ਚੀਜ਼ਾਂ ਦੇ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਜੋ ਕਿ ਮਨ ਉਹ ਮਤਲਬ ਜਦੋਂ ਮੈਂ ਉਹਨਾਂ ਦੀ ਸਟੋਰੀ ਸੁਣੀ ਹੈ ਤਾਂ ਮੈਂ ਉਹ ਚੀਜ਼ਾਂ ਦੇਖ ਕੇ ਬਹੁਤ ਇੰਸਪਾਇਰ ਹੁੰਦੀ ਹਾਂ ਅਤੇ ਮੈਨੂੰ ਲੱਗਦਾ ਕਿ ਹਾਂ ਮੈਨੂੰ ਉਹਨਾਂ ਵਰਗਾ ਬਣਨਾ ਚਾਹੀਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਆਪਣਾ ਇੱਕ ਪੋਜ਼ਿਟਿਵ ਪੁਆਇੰਟ ਦੱਸੋ ਔਰ ਇੱਕ ਨੈਗੇਟਿਵ। ਪੋਜ਼ਿਟਿਵ ਪੁਆਇੰਟ ਲਾਈਕ ਮੈਂ ਮਤਲਬ ਜਿੱਦਾਂ ਮਤਲਬ ਕਿਸੇ ਟਾਈਮ ਜਿੱਦਾਂ ਐਜ਼ ਆ ਮੈਂ ਆਈ ਟੀ ਵਿੱਚ ਕੰਮ ਕਰ ਰਹੀ ਹਾਂ ਅਤੇ ਜਿੱਦਾਂ ਸਾਨੂੰ ਕੋਈ ਵੀ ਪ੍ਰੋਜੈਕਟ ਵਗੈਰਾ ਮਿਲਦਾ ਤਾਂ ਮੈਨੂੰ ਲੱਗਦਾ ਹੈ ਕਿ ਹਾਂ ਕਿ ਮੈਨੂੰ ਕਿਸੇ ਟਾਈਮ ਫੀਲ ਹੁੰਦਾ ਕਿ ਸ਼ਾਇਦ ਮੈਂ ਨਹੀਂ ਕਰ ਸਕਦੀ, ਪਰ ਹਾਂ ਮੈਂ ਆਪਣੇ ਆਪ ਨੂੰ ਉਸ ਟਾਈਮ 'ਤੇ ਪੂਰਾ ਕੋਨਫੀਡੈਂਟਲੀ ਸ਼ੋਅ ਕਰਦੀ ਹਾਂ ਕਿ ਹਾਂ ਨਹੀਂ ਸਰ ਮੈਂ ਕਰ ਲਵਾਂਗੀ, ਅਤੇ ਉਸ ਕਰਕੇ ਮੈਨੂੰ ਲੱਗਦਾ ਕਿ ਉਹ ਮੇਰਾ ਪੋਜ਼ਿਟਿਵ ਪੁਆਇੰਟ ਹੈ ਐਂਡ ਨੈਗੇਟਿਵ ਪੁਆਇੰਟ ਕਿਉਂਕਿ ਮੈਂ ਦੱਸਣਾ ਨਹੀਂ ਚਾਹੁੰਦੀ, ਜੇ ਮੈਂ ਨੈਗੇਟਿਵ ਪੁਆਇੰਟ ਦੱਸਦਾ ਤਾਂ ਫਿਰ ਉਹ ਮੇਰੇ ਲਈ ਮਤਲਬ ਨਹੀਂ ਤੁਸੀਂ ਦੱਸ ਸਕਦੇ ਕੋਈ ਪ੍ਰੋਬਲਮ ਨੈਗੇਟਿਵ ਪੁਆਇੰਟ ਬਸ ਇਹ ਹੈ ਕਿ ਹਾਂ ਮਤਲਬ ਸ਼ੋਰਟ ਟਾਈਮ ਪਰ ਤਾਂ ਗੁੱਸਾ ਥੋੜ੍ਹਾ ਬਹੁਤ ਆ ਜਾਂਦਾ ਬਸ ਦੈਟਸ ਇਟ। ਠੀਕ ਹੈ ਸਰ, ਥੈਂਕ ਯੂ। ਹੂ ਇਜ਼ ਯੂਰ ਇੰਸਪੀਰੇਸ਼ਨ? ਹਾਂਜੀ, ਹੂ ਇਜ਼ ਯੂਰ ਇੰਸਪੀਰੇਸ਼ਨ? ਦੈਟ ਇਜ਼ ਮਾਈ ਡੈਡ, ਦੈਟ ਇਜ਼ ਆਲ ਮੀ ਐਂਡ ਹੂ ਮੋਟੀਵੇਟਿਡ ਯੂ ਫੋਰ ਦਿਸ? ਮੇਰੇ ਹਸਬੈਂਡ ਨੇ ਉਹਨਾਂ ਨੂੰ ਬਹੁਤ ਮੋਟੀਵੇਟ ਕੀਤਾ ਐਂਡ ਮੇਰੇ ਇਨ-ਲਾਸ ਨੇ ਉਹਨਾਂ ਨੇ ਬਹੁਤ ਜ਼ਿਆਦਾ ਮੋਟੀਵੇਟ ਕੀਤਾ, ਮਤਲਬ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਤੇਰੇ ਵਿੱਚ ਟੈਲੈਂਟ ਹੈ ਅਤੇ ਤੈਨੂੰ ਜਾਣਾ ਚਾਹੀਦਾ ਦੈਟ ਜੈਟ, ਮੈਂ ਉਹਨਾਂ ਦੀ ਵਜ੍ਹਾ ਲਈ ਇਸ ਦੀਆਂ ਵਿੱਚ। ਥੈਂਕ ਯੂ। ਮਤਲਬ ਫਿਰ ਰੋਟੀ ਬਣਾਉਣਾ ਕਿਚਨ ਕਾਮ ਨਹੀਂ ਹੁੰਦਾ ਨਾ ਉਨਕੇ ਲਈ।
हमें घड़ी के सुइयों के हिसाब से टिक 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 चलना होता है, घर का भी बाहर का भी सारा देखना होता है। ठीक है, बट डेवलपमेंट बहुत जरूरी है, जेडी वर्किंग वुमन है और वर्क भी देखना है, जॉब भी देखनी है, और हाउसवाइफ भी, हाउसवाइफ का रोल भी बहुत ज्यादा सपोर्ट करता है। You are working in insurance industry. So what do you think so about insurance? बहुत जरूरी है आज की जिंदगी के लिए इंश्योरेंस कराना, क्योंकि हर व्यक्ति कहीं ना कहीं इनसिक्योर रहता है, सड़क पे, घर पे, कहीं पे भी। तो जब उसकी नेगेटिव कोई सर्कमस्टांसेस आ जाते हैं तो वो कई बार ठगा सा महसूस करता है आपको। तो अगर हम छोटी सी अमाउंट देके इंश्योरेंस सेक्टर में अपने लाइफ को सिक्योर करते चले तो वो हमें, जब हमारे पर कोई नेगेटिव सर्कमस्टांसेस आते हैं तो हम उससे वर्कआउट कर जाते हैं। आपकी हॉबी है? डांस सेकेंड पे है। In government sector, and my hobbies are writing, singing, composing, and the dancing. And earlier, I have participated in What's Your Punjab, Awaaz Punjab, and so on. Thank you so much. ਨੀਅਰ ਐਂਡ ਡੀਅਰ ਵਨਸ ਨੇ ਤੁਹਾਨੂੰ ਸਪੋਰਟ ਕਿੱਦਾਂ ਕਰ ਰਿਹਾ, ਲਾਈਕ ਪਹਿਲਾਂ ਵਾਲੀ ਲਾਈਫ ਅਤੇ ਹੁਣ ਵਾਲੀ ਲਾਈਫ ਦੇ ਵਿੱਚ ਕੀ ਚੇਂਜਿਸ ਆਏ, ਕੀ ਫਰਕ ਮਹਿਸੂਸ ਕੀਤਾ? ਵੈਸੇ ਇਸ ਲਾਈਕ ਇਸ ਚੇਅਰ 'ਤੇ ਬੈਠ ਕੇ, ਲਾਈਕ ਲਾਸਟ ਈਅਰ ਤੁਹਾਡੀ ਤਰ੍ਹਾਂ ਮੈਨੂੰ ਉਸ ਚੇਅਰ 'ਤੇ ਬੈਠੀ ਸੀਗੀ ਔਰ ਅੱਜ ਮੈਂ ਇਸ ਚੇਅਰ 'ਤੇ ਬੈਠੀ ਹਾਂ, ਓਬਵੀਅਸਲੀ ਬਹੁਤ ਜ਼ਿਆਦਾ ਲਾਈਕ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਸਭ ਤੋਂ ਸਪੈਸ਼ਲ ਫੀਲ ਕਰਦੀ ਹਾਂ ਜਦੋਂ ਮੈਂ ਵੀ ਜਜਮੈਂਟ 'ਤੇ ਆ ਕੇ ਬੈਠਦੀ ਹਾਂ। ਔਰ ਓਬਵੀਅਸਲੀ ਫੈਮਿਲੀ ਦਾ ਸਪੋਰਟ ਹੈ, ਹਸਬੈਂਡ ਦਾ ਸਪੋਰਟ ਹੈ ਔਰ ਬਹੁਤ ਖੁਸ਼ ਹੁੰਦੇ ਨੇ ਕਿਉਂਕਿ ਪੇਕਿਆਂ ਦਾ ਵੀ ਮਾਨ ਵੱਧ ਰਿਹਾ, ਸਹੁਰਿਆਂ ਦਾ ਵੀ ਮਾਨ ਵੱਧ ਰਿਹਾ, ਹਸਬੈਂਡ ਦਾ ਵੱਧ ਰਿਹਾ। ਅਤੇ ਮੈਂ 9 to 9 ਐਂਟਰਟੇਨਮੈਂਟ ਦਾ ਥੈਂਕਸ ਕਰਦੀ ਹਾਂ, ਸਰਦਾਰ ਪਰਮਿੰਦਰ ਸਿੰਘ ਜੀ ਦਾ ਥੈਂਕਸ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ, ਮਤਲਬ ਇਸ ਲਾਈਫ ਮੈਨੂੰ ਬਣਾਇਆ ਕਿ ਮੈਂ ਇੱਥੇ ਬੈਠ ਕੇ ਆਪਣੇ ਬਾਕੀ ਸਾਰਿਆਂ ਦੇ ਨਾਲ ਬੈਠ ਕੇ ਜੱਜ ਕਰ ਸਕਾਂ। ਔਰ ਨਾਲ ਹੀ ਮੈਂ ਤੁਹਾਨੂੰ ਇੱਕ ਸਵਾਲ ਹੋਰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਪਤਾ ਕਿ ਕੁੜੀਆਂ ਦੇ ਵਿਆਹ ਵਿੱਚ ਗਾਉਣ ਵਾਲੇ ਗੀਤ ਨੂੰ ਕੀ ਕਿਹਾ ਜਾਂਦਾ? ਕੁੜੀਆਂ ਵਿੱਚ, ਕੁੜੀਆਂ ਦੇ ਵਿਆਹ ਵਾਲੇ ਜਿਹੜੇ ਗੀਤ ਗਾਏ ਜਾਂਦੇ ਨੇ ਉਹਨਾਂ ਨੂੰ ਸੁਹਾਗ ਕਿਹਾ ਜਾਂਦਾ। ਓਕੇ, ਤੁਹਾਨੂੰ ਕੋਈ ਸੁਹਾਗ ਨਹੀਂ, ਤੁਸੀਂ ਟੈਲੈਂਟ ਫਾਊਂਡ ਵਿੱਚ ਕੀ ਕਰ ਰਹੇ ਹੋ? ਸਿੰਗਿੰਗ ਕਰ ਰਹੇ। ਠੀਕ ਹੈ, ਥੈਂਕ ਯੂ। ਮੈਂ ਤੁਹਾਨੂੰ ਟੈਲੀਗ੍ਰਾਮ 'ਚ ਦੇਖੂੰਗਾ। ਪਹਿਲੀ ਗੱਲ ਮੈਂ ਸਾਰਿਆਂ ਨੂੰ, ਮੈਂ ਆਪ ਬਿਕੋਜ਼ ਸਾਰੀ ਏਜ ਮੇਰੇ ਤੋਂ ਬਹੁਤ ਬੜੇ ਨੇ, ਮੈਂ ਆਪਣੇ ਆਪ ਵਿੱਚ ਲਾਈਫ ਸਮਝਦਾ ਵੀ ਨਹੀਂ ਕਿ ਮੈਂ ਕਿਸੇ ਨੂੰ ਜੱਜ ਕਰ ਪਾਵਾਂ, ਬਟ ਚਲੋ ਡਿਊਟੀ ਅਸੀਂ ਸਿਰਫ ਇੱਥੇ ਮਾਰਕਿੰਗ ਕਰਦੇ ਹਾਂ। ਅਤੇ ਬੇਸਿਕਲੀ ਜਿਵੇਂ ਮੈਮ ਨੇ ਕਿਹਾ ਵੀ ਅਸੀਂ ਕੋਈ ਵੀ ਪਰਫੈਕਟ ਨਹੀਂ ਹੈਗਾ ਇੱਥੇ ਲਾਈਫ ਦੇ ਵਿੱਚ, ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ। ਅਤੇ ਮੇਰਾ ਕੁਸ਼ਚਨ ਤੁਹਾਨੂੰ ਇਹ ਆ, ਤੁਸੀਂ ਮੈਨੂੰ ਕੋਈ ਕੁਸ਼ਚਨ ਕੋਈ ਕਰ ਦਿਓ ਤੁਸੀਂ। ਸਰ ਮੈਂ ਆਪਣਾ ਸੌਂਗ ਰਿਲੀਜ਼ ਕਰਾਇਆ ਸੀ ਐਂਡ ਮੇਰਾ ਇਹ ਬਹੁਤ ਵੱਡਾ ਕਨਫਿਊਜ਼ਨ ਹੈ ਲਾਈਕ ਮਿਊਜ਼ਿਕ ਇੰਡਸਟਰੀ ਨੂੰ ਲੈ ਕੇ। ਲਾਈਕ ਮੈਨੂੰ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪਈਆਂ, ਇਹ ਸਿਰਫ ਕੁੜੀਆਂ ਨਾਲ ਹੁੰਦਾ ਹੈ, ਪ੍ਰੈਸ਼ਰਸ ਨਾਲ ਹੁੰਦਾ ਹੈ ਜਾਂ ਲਾਈਕ ਹਰ ਪਰਸਨ ਨਾਲ ਹੁੰਦਾ ਹੈ ਇਨ ਸਪਾਈਟ ਆਫ ਜੈਂਡਰ? ਵੈਸੇ ਕੋਈ ਵੀ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਜੋ ਮੀਡੀਆ ਲਾਈਨ ਹੈ ਇਹਦੇ ਵਿੱਚ ਸਭ ਤੋਂ ਪਹਿਲੀ ਸਪੋਰਟ ਹੋਣੀ ਚਾਹੀਦੀ ਤੁਹਾਡੀ ਫੈਮਿਲੀ। ਜੇ ਤੁਹਾਡੀ ਫੈਮਿਲੀ ਦੀ ਸਪੋਰਟ ਨਾਲ
ਤੁਸੀਂ ਜਾ ਕੇ ਬਹੁਤ ਸਾਰੇ ਫੀਮੇਲ ਸਿੰਗਰ ਨੇ ਬੇਸਿਕਲੀ ਜਾਂ ਬਹੁਤ ਵੀ ਜਨਰਲ ਖੈਰਾ ਚੈਨੀ ਜੋ ਜਿਹੜੀਆਂ ਪੰਜਾਬ ਦੇ ਫੇਮਸ ਕਲਾਕਾਰਾਂ ਨੇ ਪੁਰਾਣਾ ਵੀ ਬਹੁਤ ਲੈਜੈਂਡ ਜੋ ਆਪਣੇ ਰਹਿ ਚੁੱਕੇ ਨੇ ਸੁਰਿੰਦਰ ਕੌਰ ਜੀ ਟੋਨੀ ਗੁਲੇਰੀਆ ਜੀ ਇਹਨਾਂ ਦਾ ਇਹ ਹੈ ਕਿ ਬੰਦੇ ਜੋ ਆਪਣੇ ਉੱਪਰ ਡਿਪੈਂਡ ਹੁੰਦਾ ਕਿ ਹਾਊ ਯੂ ਸ਼ੀਪ ਵਰਕਿੰਗ ਇਨ ਦਿਸ ਇੰਡਸਟਰੀ ਜੇ ਤੁਹਾਡੀ ਪੇਰੈਂਟਸ ਤੁਹਾਡੇ ਨਾਲ ਸਪੋਰਟ ਕਰਕੇ ਬੈਕਬੋਨ ਬਣ ਕੇ ਤੁਹਾਡੇ ਹੱਥ 'ਚ ਤੁਹਾਡੇ ਨਾਲ ਖੜੇ ਨੇ ਤਾਂ ਕਿਸੇ ਨੇ ਕੋਈ ਮਜ਼ਾਕ ਨਹੀਂ ਹੈਗੀ ਤੁਹਾਡੇ ਵੱਲ ਕੋਈ ਗਲਤ ਨਿਗਾਹ ਵੀ ਰੱਖ ਜੇ ਗਲਤ ਕੋਈ ਕੁਐਸਚਨ ਤੁਹਾਨੂੰ ਪੁੱਟ ਕਰ ਜੇ ਗਲਤ ਚੀਜ਼ ਗਾਣ ਕਵੇ ਸੋ ਪੇਰੈਂਟਸ ਦੀ ਸਪੋਰਟ ਸਭ ਤੋਂ ਪਹਿਲਾਂ ਚਾਹੀਦੀ ਹੈ ਜੇ ਤੁਹਾਡੇ ਘਰ ਦੇ ਨਾਲ ਨੇ ਫਿਰ ਬੰਦੇ ਵੀ ਵੈਸੇ ਵੀ ਛੋਟੇ ਤਾਂ ਕਹਿੰਦੇ ਵੀ ਜੇ ਤੁਹਾਡੇ ਤੋਂ ਕੋਈ ਗਲਤੀ ਹੋ ਜਾਵੇ ਸਭ ਤੋਂ ਪਹਿਲਾਂ ਜਾ ਕੇ ਘਰੇ ਦੱਸ ਦਿਓ ਤੁਹਾਡੀ ਗਲਤੀ ਅੱਧੀ ਕਵਰ ਹੋ ਜਾਂਦੀ ਉਹਦੇ ਨਾਲ ਘਰ ਦੇ ਸੰਭਾਲ ਲੈਂਦੇ ਨੇ ਸੋ ਮੇਰਾ ਮਤਲਬ ਤੁਹਾਨੂੰ ਤੁਹਾਡੇ ਘਰ ਦੇ ਜਦ ਤੱਕ ਨਾਲ ਰਹਿਣਗੇ ਤੁਹਾਨੂੰ ਇਸ ਇੰਡਸਟਰੀ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਬਾਕੀ ਹਾਂ ਇੰਡਸਟਰੀ ਵਿੱਚ ਬਹੁਤ ਸਾਰੇ ਬੰਦੇ ਨੇ ਉਹਨਾਂ ਡਿਫਰੈਂਟ ਡਿਫਰੈਂਟ ਵੇਰੀ ਕਰਦੇ ਨੇ ਕੌਣ ਕਿਸਮ ਕਿਵੇਂ ਠੀਕ ਕਰਦਾ ਇੱਕ ਹੋਰ ਪੁਆਇੰਟ ਮੈਂ ਇੱਥੇ ਰੱਖਣਾ ਚਾਹੁੰਦਾ ਜੇ ਤੁਹਾਡੇ ਵਿੱਚ ਟੈਲੈਂਟ ਹੈ ਤਾਂ ਤੁਹਾਨੂੰ ਕੋਈ ਵੀ ਰੋਕ ਸਕਦਾ ਜਿਸ ਵਿੱਚ ਟੈਲੈਂਟ ਹੈ ਉਹ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਪਰਸੋਂ ਤੁਸੀਂ ਮਿਹਨਤ ਅਤੇ ਹਾਰਡ ਵਰਕਿੰਗ ਆਪਣੀ ਕੰਪਨੀ ਨੂੰ ਰੱਖੋ ਕਦੇ ਨਾ ਕਦੇ ਉਹ ਟੈਲੈਂਟ ਅੱਗੇ ਆਊਗਾ ਬਸ ਕੋਈ ਬੰਦਾ ਕਿਸੇ ਦੇ ਕੰਮ ਨਹੀਂ ਰੋਕ ਸਕਦਾ ਜੋ ਕਿਸਮ ਦੇ ਵਿੱਚ ਲਿਖਿਆ ਹੋਣਾ ਹੈ ਬਸ ਇੱਕ ਹਾਰਡ ਵਰਕਿੰਗ ਅਤੇ ਡੈਡੀਕੇਸ਼ਨ ਉਹ ਚੀਜ਼ਾਂ ਚਾਹੀਦੀਆਂ ਹਨ ਮੇਰਾ ਹਰ ਪਲ ਮੇਰੀ ਹਰ ਗੱਲ ਮੇਰਾ ਹਰ ਪਲ ਮੇਰੀ ਹਰ ਗੱਲ ਤੇਰੇ ਬਿਨਾਂ ਕੋਈ ਵੀ ਟੱਪੇ ਚਾਹੇ ਵੱਜ ਜਾਂਦੇ ਬਸ ਬਣਾ
ਸੁਣਾਦਾ ਸਰ ਨੇ ਸੁਣਾਈ ਸੀ ਕਿ ਜਿਵੇਂ ਕੱਪੜਿਆਂ ਦੀ ਆਈ ਵਾਰੀ ਮੈਂ ਕੁੜੀ ਪਟਿਆਲੇ ਸ਼ਹਿਰ ਕੱਪੜਿਆਂ ਤੋਂ ਨਾ ਹਾਰੀ ਠੀਕ ਹੈ ਜੀ ਓਕੇ ਥੈਂਕ ਯੂ ਫਿਟਨੈਸ ਦਾ ਇੰਪੋਰਟੈਂਸ ਦੱਸੋ ਫਿਟਨੈਸ ਕਿੰਨਾ ਜ਼ਰੂਰੀ ਹੈ ਫਿਟਨੈਸ ਤਾਂ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਤੇ ਸ਼ੌਂਕ ਵੀ ਬਹੁਤ ਹੈ ਫਿੱਟ ਰਹਿਣ ਦਾ ਪਰ ਜਿਵੇਂ ਮੈਂ ਦੱਸਿਆ ਪਹਿਲਾਂ ਕਿ ਮਤਲਬ ਵਰਕਿੰਗ ਹੋਣ ਕਰਕੇ ਉਨਾ ਟਾਈਮ ਨਹੀਂ ਦੇ ਪਾਉਂਦੇ ਦਿਲ ਬਹੁਤ ਕਰਦਾ ਕਿ ਫਿੱਟ ਹੋਈਏ ਫਿੱਟ ਰਹੀਏ ਕੋਸ਼ਿਸ਼ ਕਰੀ ਦੀ ਹੈ ਜਿੰਨਾ ਕੁ ਮਤਲਬ ਹੁੰਦਾ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਕਰਨੀ ਚਾਹੀਦੀ ਹੈ ਜਿੰਨੀ ਕੁ ਆਪਾਂ ਨੂੰ ਹੈ ਨੈਸੈਸਿਟੀ ਕਿ ਓਵਰ ਜਿਵੇਂ ਆਪਾਂ ਖਾਣਾ ਉਹ ਮਤਲਬ ਨਹੀਂ ਖਾਣਾ ਚਾਹੀਦਾ ਓਨਾ ਕੁ ਲਓ ਜਿੰਨਾ ਕੁ ਆਪਣੀ ਸਿਹਤ ਲਈ ਜ਼ਰੂਰੀ ਹੈ ਬਾਕੀ ਐਕਸਰਸਾਈਜ਼ ਬਟ ਮੇਰੇ ਇੱਕ ਨਾਮ ਹੈ ਰਾਈਟਿੰਗ ਦੇ ਬਹੁਤ ਨਾਲ ਮੈਂ ਹੁਣ ਵੀ ਭਟੂਰੀ ਕਰ ਰਹੀ ਹਾਂ ਥੈਂਕ ਯੂ ਸੋ ਮਚ ਉਸ ਤੋਂ ਬਾਅਦ ਉਹਨਾਂ ਦਾ ਵੀ ਆਪਣਾ ਘਰ ਨਹੀਂ ਰਹਿ ਜਾਂਦਾ ਹੈ ਨਾ
ਮੈਂ ਇਮੋਸ਼ਨਲ ਵੀ ਬਹੁਤ ਰਹਾ ਸਰ ਜੀ ਚਲੋ ਮੈਂ ਥੋੜਾ ਜਿਹਾ ਸਵਾਲ ਚੀਜ਼ ਸ਼ੁਰੂ ਕਰਦੇ ਹਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਕਾਰਨ ਹੈ ਲਾਈਕ ਬ੍ਰਿਧ ਆਸ਼ਰਮ ਖੁੱਲ੍ਹਣ ਦਾ ਰੀਜ਼ਨ ਕੌਣ ਹੈ ਕਿ ਕੁੜੀ ਕੀ ਜਾਂ ਹੁੰਦੀ ਹੈ ਨਹੀਂ ਮੈਂ ਐਸਾ ਕੁਝ ਵੀ ਕੁਛ ਦਾ ਇਸ ਤਰ੍ਹਾਂ ਦਾ ਵੈਸੇ ਤਾਂ ਇਹ ਦੋਨੋਂ ਚੀਜ਼ਾਂ ਹੀ ਗਲਤ ਹੈ ਬ੍ਰਿਧ ਆਸ਼ਰਮ ਹੋਣੇ ਨਹੀਂ ਚਾਹੀਦੇ ਜੇ ਬੇਟੀ ਆਪਣੀ ਮਤਲਬ ਬੇਟੀ ਅਗਰ ਚਾਹੁੰਦੀ ਹੈ ਕਿ ਮੇਰੇ ਪੇਰੈਂਟਸ ਖੁਸ਼ ਰਹਿਣ ਤਾਂ ਇੱਕ ਨੂੰਹ ਨੂੰ ਵੀ ਚਾਹਣਾ ਚਾਹੀਦਾ ਕਿ ਮੇਰੀ ਮਦਰ ਇਨ ਲਾਅ ਖੁਸ਼ ਰਹੇ ਜਾਂ ਮੇਰੇ ਫਾਦਰ ਇਨ ਲਾਅ ਸਭ ਖੁਸ਼ ਰਹਿਣ ਫਿਰ ਕਦੇ ਵੀ ਨਹੀਂ ਬਣਨ ਦੀ ਬ੍ਰਿਧ ਆਸ਼ਰਮ ਕਿਉਂ ਬਣਨਗੇ ਨਹੀਂ ਬਣਨਗੇ ਇੱਕ ਮਦਰ ਹੋਮ ਜ਼ਰੂਰ ਬਣਨਾ ਚਾਹੀਦਾ ਜਿਸਦੇ ਮਾਂ ਖੁਸ਼ੀ ਖੁਸ਼ੀ ਆਪਣੇ ਘਰ ਬਸ ਇਹ ਬਹੁਤ ਵਧੀਆ ਸੋਚ ਹੈ ਤੁਹਾਡੀ ਆਪ ਤੁਹਾਡੀ ਇਹ ਖਵਾਹਿਸ਼ ਜ਼ਰੂਰ ਪੂਰੀ ਕਰੇ ਥੈਂਕ ਯੂ ਸੋ ਮਚ ਥੈਂਕ ਯੂ ਅੱਜ ਲਾਸਟ ਕੁਐਸਚਨ ਗੁਰਦੁਆਰੇ ਪਰ ਮੈਂ ਫੈਸ਼ਨ ਵੀ ਜਿਹੜਾ ਹੁਣ ਫੈਸ਼ਨ ਡਿਜ਼ਾਇਨਿੰਗ ਦਾ ਸੋਚਿਆ ਸੀ ਮੈਂ ਚੰਡੀਗੜ੍ਹ ਵਿੱਚ ਵੀ ਕਰਵਾਏ ਨੇ ਵਰਕ ਵਗੈਰਾ ਤਾਂ ਉਸਦੇ 'ਚ ਮੇਰੀ ਸੈਕਿੰਡ ਹੀ ਰਹੀ ਸੀਗੀ ਜੋ ਵੀ ਮੇਰਾ ਰਿਹਾ ਹੈ ਨਾ ਅਤੇ ਉਸਦੇ ਵਿੱਚ ਹੁਣ ਇਹ ਮੈਂ ਸਿਰਫ ਥੋੜ੍ਹੇ ਦੇਰ ਲਈ ਛੱਡਿਆ ਤਾਂ ਸਿਰਫ ਮੈਨੇ ਆਪਣੇ ਫੈਮਿਲੀ ਲਈ ਛੋੜਿਆ ਕਿਉਂਕਿ ਮੈਨੂੰ ਉਹਨਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਨੂੰ ਆਹ ਚੀਜ਼ਾਂ ਮੈਨੂੰ ਸੋਚ ਹੀ ਛੱਡਿਆ ਕਿ ਮੈਨੂੰ ਨਹੀਂ ਐਸਾ ਕੁਛ ਵੀ ਨਹੀਂ ਕਰਨਾ ਕਿਉਂਕਿ ਮੇਰੇ ਹਸਬੈਂਡ ਮੈਨੂੰ ਇੰਨਾ ਪਿਆਰ ਕਰਦੇ ਨੇ ਔਰ ਬੱਚੇ ਤਾਂ ਖੈਰ ਕਰਦੇ ਹੁੰਦੇ ਨੇ ਥੈਂਕ ਯੂ ਸੋ ਮਚ ਜਬ ਦੂਸਰੀ ਬੇਟੀ ਹੁੰਦੀ ਹੈ ਤਾਂ ਲੋਕ ਦਿਲਾਸਾ ਦੇਣੇ ਆਉਂਦੇ ਆਜ 21 ਸੈਂਚਰੀ ਮੈਂ ਪਹੁੰਚ
Thank you.